ਜਿੱਥੇ ਪੂਰੇ ਦੇਸ਼ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਥਾਪਰ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਲੁਧਿਆਣਾ ਵਿੱਚ ਵੱਖ ਵੱਖ ਪਾਰਟੀਆਂ ਦੇ ਨੇਤਾਵਾਂ ਦੁਆਰਾ ਇਸ ਦਿਵਸ ਨੂੰ ਮਨਾਇਆ ਗਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਵੱਖ ਵੱਖ ਪਾਰਟੀਆਂ ਇਹਨਾਂ ਦਾ ਸ਼ਹੀਦੀ ਦਿਵਸ ਮਨਾਉਂਦੇ ਰਹੇ ਤਾਂ ਕਿ ਉਹ ਮੀਡੀਆ ਦੀਆਂ ਸੁਰਖੀਆਂ ਵਿੱਚ ਰਹਿ ਸਕਣ। ਮਗਰ ਹੱਦ ਤਦ ਹੋ ਗਈ ਜਦੋਂ ਕਿਸੇ ਵੀ ਪਾਰਟੀ ਦੇ ਨੇਤਾ ਨੂੰ ਇਹਨਾਂ ਸ਼ਹੀਦਾਂ ਦੁਆਰਾ ਬਣਾਈ ਗਈ ਪਾਰਟੀ ਦਾ ਨਾਮ ਤੱਕ ਯਾਦ ਨਹੀਂ ਸੀ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹਨਾਂ ਨੇਤਾਵਾਂ ਨੂੰ ਸ਼ਹੀਦਾਂ ਦਾ ਕਿੰਨਾ ਖਿਆਲ ਹੈ। ਆਜ਼ਾਦੀ ਤੋਂ ਪਹਿਲਾਂ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਥਾਪਰ ਨੇ ਆਪਣੇ ਸਾਥੀਆਂ ਦੇ ਨਾਲ ਇੱਕ ਪਾਰਟੀ ਦਾ ਗਠਨ ਕੀਤਾ ਸੀ ਜਿਸ ਦਾ ਨਾਂ ਰੱਖਿਆ ਸੀ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ, ਜਿਸ ਬਾਰੇ ਇਹ ਵੱਖ ਵੱਖ ਨੇਤਾ ਦੱਸਣ ਲਈ ਅਸਮਰੱਥ ਰਹੇ। ਸੱਜਣ ਸਿੰਘ ਬਿਰਦੀ, ਬੈਲਜੀਅਮ, ਬ੍ਰਸਲ ਤੋਂ। ਸਰ, ਅੱਜ ਤੁਸੀਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਆਏ ਹੋ? ਹਾਂਜੀ। ਕੀ ਸ਼ਹਾਦਤ ਸੀ, ਕੀ ਸੀਗੇ ਸ਼ਹੀਦ, ਉਹਦੇ ਬਾਰੇ? ਇਹਦੇ ਬਾਰੇ ਸਾਰੀ ਦੁਨੀਆ ਨੂੰ ਪਤਾ ਵਾ, ਤੁਸੀਂ ਦੱਸੋ ਨਾ, ਨਵੀਂ ਪੀੜ੍ਹੀ ਬਾਰੇ ਦੱਸੋ, ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗੇ। ਨਵੀਂ ਪੀੜ੍ਹੀ ਨੂੰ ਇਹੀ ਆ, ਇਹਨਾਂ ਦੇ ਆਸਰੇ ਨਾਲ ਮੁਲਕ ਤਰੱਕੀ 'ਤੇ ਆ, ਮੁਲਕ ਨੇ ਤਰੱਕੀ ਕੀਤੀ ਆ, ਔਰ ਇਹ ਇਹਨਾਂ ਨੂੰ ਸ਼ਰਧਾ ਦੇ ਫੁੱਲ। ਕਿੰਨੀ ਉਮਰ ਆ ਤੁਹਾਡੀ? 72। ਇੰਨੀ ਉਮਰ ਹੋ ਗਈ, ਤੁਹਾਨੂੰ ਇੰਨਾ ਪਤਾ ਇਹਨਾਂ ਦੀ ਪਾਰਟੀ ਦਾ ਨਾਮ ਕੀ ਸੀ? ਅਸਲੀ ਨਾਮ ਕੀ? ਅਸਲੀ ਪਾਰਟੀ ਦਾ, ਇਹਨਾਂ ਦਾ ਅਸਲੀ ਪਾਰਟੀ ਦਾ ਨਾਮ ਕੀ ਸੀ? ਭਗਤ ਸਿੰਘ ਦੀ ਪਾਰਟੀ ਦਾ ਨਾਮ ਕੀ ਸੀ? ਅੱਜ ਤੁਸੀਂ ਅਰਪਿਤ ਕਰਨ ਆਏ ਹੋ ਫੁੱਲਮਾਲਾ? ਹਾਂਜੀ ਹਾਂਜੀ। ਲਹਿਰ, ਲਹਿਰ, ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ, ਲਹਿਰ, ਲਹਿਰ ਇਹ ਵੀ ਨਾਮ ਨਹੀਂ ਹੈਗਾ ਜੀ, ਹੋਰ ਦੱਸੋ। ਹੋਰ ਇਹ ਨਾਮ ਨਹੀਂ ਹੈ? ਨਹੀਂ ਹੈਗਾ ਨਾਂ, ਅਸੀਂ ਤੁਹਾਨੂੰ ਦੱਸਾਂਗੇ ਨਾਂ, ਅਸੀਂ ਦੱਸਾਂਗੇ। ਉਹ ਫਿਰ ਤੁਹਾਨੂੰ ਜ਼ਿਆਦਾ ਪਤਾ। ਅੱਛਾ, ਦੂਜਾ ਕੁਐਸਚਨ, ਇਸ ਪਾਰਟੀ ਦੇ ਜਿਹੜੀ ਭਗਤ ਸਿੰਘ ਦੀ ਅਸਲੀ ਪਾਰਟੀ ਆ, ਉਹਦੇ ਉੱਤੇ ਅੰਗਰੇਜ਼ਾਂ ਨੇ ਬੈਨ ਲਾਤਾ ਸੀਗਾ, ਅੱਜ ਵੀ ਦੇਸ਼ ਵਿੱਚ ਬੈਨ ਜਾਰੀ ਆ ਭਗਤ ਸਿੰਘ ਦੀ ਪਾਰਟੀ ਦੇ ਉੱਤੇ। ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ ਦਾ ਨਾਮ ਸੀਗਾ, ਉੱਥੇ ਅੱਜ ਵੀ ਬੈਨ ਜਾਰੀ ਆ। ਉਹ ਕਿਉਂ ਜਾ, ਉਹ ਬੈਨ ਕਿਉਂ ਲੱਗਿਆ ਸੀਗਾ, ਉਹ ਬੈਨ ਕਿਉਂ ਨਹੀਂ ਚੁਕਾਇਆ ਗਿਆ ਹਾਲ ਤੱਕ? ਦੇਖੋ, ਇਹ ਸ਼ਹੀਦਾਂ ਦੀ ਕੁਰਬਾਨੀ ਹੈ ਜਿਹੜੀ ਰੰਗ ਲਿਆਈ ਹੈ, ਜਿਹਦੇ ਕਰਕੇ ਅੱਜ ਹਿੰਦੁਸਤਾਨੀ, ਸਮੁੱਚਾ ਹਿੰਦੁਸਤਾਨ ਦੇ ਲੋਕ ਆਜ਼ਾਦੀ ਦਾ ਆਨੰਦ ਮਾਣ ਰਹੇ ਨੇ। ਇਹਨਾਂ ਲੋਕਾਂ ਨੇ ਆਪਣੀ ਭਰ ਜਵਾਨੀ ਵਿੱਚ ਨਾ ਧਨ ਨਾਲ ਪਿਆਰ ਕੀਤਾ, ਨਾ ਪਰਿਵਾਰ ਨਾਲ ਪਿਆਰ ਕੀਤਾ, ਨਾ ਆਪਣੇ ਆਲੇ ਦੁਆਲੇ ਨਾਲ ਪਿਆਰ ਕੀਤਾ, ਸਿਰਫ ਅਤੇ ਸਿਰਫ ਮੁਲਕ ਨਾਲ ਪਿਆਰ ਕੀਤਾ। ਇਸ ਮੁਲਕ ਨੂੰ ਆਜ਼ਾਦੀ ਦੀ ਹਵਾ ਵਿੱਚ ਲਿਆਉਣ ਲਈ ਇਹਨਾਂ ਨੇ ਆਪਣੀਆਂ ਸ਼ਹਾਦਤ ਦੇ ਇਲਜ਼ਾਮ ਪੀਤੇ, ਅਤੇ ਜਿਹਦਾ ਸਦਕਾ ਅਸੀਂ ਅੱਜ ਆਜ਼ਾਦ ਭਾਰਤ ਦੇ ਵਾਸੀ ਕਹਾਉਂਦੇ ਹਾਂ। ਬਿਲਕੁਲ ਜੀ, ਅੱਜ ਤੁਹਾਨੂੰ ਅਸੀਂ ਉਹ ਪੁੱਛਣਾ ਚਾਹਾਂਗੇ ਕਿ ਇਹਨਾਂ ਦੀ ਪਾਰਟੀ ਦਾ ਨਾਮ ਕੀ ਸੀ? ਦੇਖੋ, ਮੈਂ ਤੁਹਾਨੂੰ ਦੱਸਾਂ, ਮੈਂ ਭਗਤ ਸਿੰਘ ਦੀ ਜਿਹੜੀ ਪਾਰਟੀ ਬਣੀ ਸੀ, ਭਗਤ ਸਿੰਘ ਨੇ ਪਹਿਲਾਂ ਜਦ ਸਭ ਤੋਂ ਪਹਿਲਾਂ ਇਕੱਲੇ ਨੇ ਝੰਡਾ ਚੱਕਿਆ, ਚਾਚੇ ਆਪਣੇ ਅਜੀਤ ਸਿੰਘ ਦੇ ਮਗਰ ਲੱਗ ਕੇ, ਉਦੋਂ ਬਾਅਦ ਇਹਨੇ ਕਿਹਾ ਰੰਗ ਦੇ ਬਸੰਤੀ ਚੋਲਾ, ਮਾਂ ਨਹੀਂ ਮੇਰਾ ਰੰਗ ਦੇ ਬਸੰਤੀ ਚੋਲਾ। ਉਦੋਂ ਬਾਅਦ ਇਹਦੇ ਮਨ 'ਚ ਇੱਕ ਤਮੰਨਾ ਆਈ ਕਿ ਮੈਨੂੰ ਆਪਣੀ ਪਾਰਟੀ ਬਣਾ ਕੇ ਇਸ ਪਾਰਟੀ ਦੇ ਨਾਲ, ਗਦਰ ਪਾਰਟੀ ਦੇ ਨਾਲ ਸਾਨੂੰ ਦੇਸ਼ ਨੂੰ ਆਜ਼ਾਦ ਕਰਨ ਲਈ ਕਰਨਾ ਪਊ, ਔਰਗਨਾਈਜ਼ ਕਰਨਾ ਪਊ। ਇਹਨੇ ਔਰਗਨਾਈਜ਼ ਕਰਕੇ ਅੱਜ ਦੇ ਦਿਨ ਲਾਹੌਰ ਦੀ ਜੇਲ੍ਹ ਵਿੱਚ ਫਾਂਸੀ ਲਾ ਕੇ ਇਹਨਾਂ ਨੂੰ ਫਿਰੋਜ਼ਪੁਰ ਆ ਕੇ ਇਹਨਾਂ ਦਾ ਸੰਸਕਾਰ ਕਰਕੇ ਅਤੇ ਇਹਨਾਂ ਨੂੰ ਇਹਨਾਂ ਦੀ ਰਾਤੋਂ ਰਾਤ ਬੋਡੀਜ਼ ਨੂੰ ਡਿਸਪੋਜ਼ ਆਫ ਕੀਤਾ ਅੰਗਰੇਜ਼ ਰਾਜ। ਨਾਮ ਕੀ ਸੀਗਾ, ਪਰਨਾਮ ਤਾਂ ਇਹ ਵੀ ਨਹੀਂ? ਹਾਂਜੀ, ਭਗਤ ਸਿੰਘ ਦੀ ਪਾਰਟੀ ਦਾ ਨਾਮ ਕੀ ਸੀ? ਮੈਨੂੰ ਐਗਜ਼ੈਕਟ ਨਹੀਂ ਪਤਾ ਜੀ। ਜੇ ਅਗਰ ਗੱਲ ਕਰੀਏ ਤੇ ਇਹਨਾਂ ਨੂੰ ਜਿਹੜਾ ਹਜੇ ਤੱਕ ਜਿਹੜਾ ਇਹਨਾਂ ਦੇ ਪਾਰਟੀ ਦੇ ਉੱਤੇ ਬੈਨ ਚੱਲ ਰਿਹਾ, ਬੈਨ ਚੱਲ ਰਿਹਾ, ਉਹ ਦੇਖੋ, ਇਹ ਸਾਡੇ ਅਨਫੋਰਚੂਨੇਟ ਪਾਰਟ ਹੈ ਸਾਡੇ ਮੁਲਕ ਦਾ ਕਿ ਅਸੀਂ ਇੰਨੇ ਸਾਲ ਲੰਘਣ ਤੋਂ ਬਾਅਦ ਵੀ ਅੰਗਰੇਜ਼ੀ ਕਲਚਰ 'ਚੋਂ ਨਿਕਲ ਨਹੀਂ ਸਕੇ। ਅੱਜ ਨਾ ਸਾਰੇ ਨੌਜਵਾਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਹੋਣਾ ਦਾ ਜੋ ਅੱਜ ਸ਼ਹੀਦੀ ਦਿਨ ਹੈ, ਉਹ 'ਤੇ ਨਮਨ ਕੀਤਾ, ਸਿਰਫ ਆਪਣੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਅਤੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ, ਕਿਉਂਕਿ ਉਹਨਾਂ ਦੀ ਲਸਾਨੀ ਜਿਹੜੀ ਕੁਰਬਾਨੀ ਹੈ ਉਹਦੇ ਕਰਕੇ ਹੀ ਅੱਜ ਅਸੀਂ ਆਜ਼ਾਦ ਦੇਸ਼ ਦੇ ਵਿੱਚ ਰਹਿ ਰਹੇ ਹਾਂ। ਸੋ ਅਸੀਂ ਉਹਨਾਂ ਨਮਨ ਕਰਦੇ ਹਾਂ, ਹੋਰ ਸਾਡਾ ਕੋਈ ਮੋਟਿਵ ਨਹੀਂ, ਕੋਈ ਸਾਡਾ ਹੋਰ ਮੋਟਿਵ ਨਹੀਂ ਹੈ, ਕੋਈ ਪੋਲੀਟੀਕਲ ਮੋਟਿਵ ਨਹੀਂ ਹੈ। ਅਸੀਂ ਸਿਰਫ ਅੱਜ ਉਹਨਾਂ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਜਿੰਨੇ ਵੀ ਨੌਜਵਾਨ ਵੀਰ ਅੱਜ ਇੱਥੇ ਇਕੱਠੇ ਹੋਏ ਆ ਅਤੇ ਉਹ ਅੱਜ ਇੱਥੇ ਅਸੀਂ ਆਰਤੀ ਚੌਂਕ ਦੇ ਵਿੱਚ ਖੜ੍ਹੇ ਹਾਂ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਭਗਤ ਸਿੰਘ ਇੱਕ ਇਨਸਾਨ ਤਾਂ ਸੀ, ਪਰ ਉਹ ਇੱਕ ਸੋਚ ਸੀ ਜਿਹੜੀ ਕਿ ਜਿਉਂਦੀ। ਦੇਖੋ, ਗਦਰ ਮੈਂ ਤੁਹਾਨੂੰ ਦੱਸੀ ਜਾਂਦਾ, ਅੱਜ ਅਸੀਂ ਕੋਈ ਪੋਲੀਟੀਕਲ ਮੋਟਿਵ ਦੇ ਨਾਲ ਨਹੀਂ ਆਏ। ਦੇਖੋ, ਤੁਸੀਂ ਜਿਹੜੀ ਗੱਲ ਕਰਦੇ ਹੋ,
ਅਸੀਂ ਕਿਸੇ ਪੋਲੀਟੀਕਲ ਮੋਟਿਵ ਨਾਲ ਨਹੀਂ ਆਏ, ਕੋਈ ਸਾਡੇ ਕਿਸੇ ਪਾਰਟੀ ਦਾ। ਤੁਸੀਂ ਯੂਥ ਅਕਾਲੀ ਦੇ ਦਲ ਦੇ ਬੋਰਡ ਵੀ ਲੈ ਕੇ ਆਏ ਆਪਣੇ? ਕਿੱਥੇ ਆ ਜੀ, ਦਿਖਾਓ। ਤੁਹਾਡੇ ਕੋਲੇ ਲਿਖਿਆ ਕਿੱਥੇ? ਲਿਖਿਆ ਜੀ ਅਕਾਲੀ ਦਲ ਥੱਲੇ ਨੀਚੇ ਲਿਖਿਆ। ਠੀਕ ਹੈ, ਚਲੋ ਮੇਰੀ ਗੱਲ ਸੁਣੋ। ਚਲੋ ਜੀ, ਅਸੀਂ ਕੀਤਾ ਕੋਈ ਚੰਗਾ ਕੰਮ ਕੀਤਾ, ਮਾੜਾ ਕੀਤਾ? ਪਾਰਟੀ ਦਾ ਨਾਮ ਪਤਾ ਜਾਂ ਨਹੀਂ? ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਗਲਤ ਕਹਿ ਦੇਵਾਂ। ਗਦਰ ਵੈਸੇ ਮੇਰੇ ਹਿਸਾਬ ਨਾਲ ਗਦਰ ਪਾਰਟੀ ਸੀ, ਪਰ ਮੈਂ ਉਹ ਕਹਿਣਾ ਨਹੀਂ ਚਾਹੁੰਦਾ। ਮੈਨੂੰ ਮੈਂ ਨਹੀਂ ਕਹਿੰਦਾ ਕਿ ਮੈਂ ਉਸ ਪਾਸੇ ਨੂੰ ਕੋਈ ਜਾਣਾ ਨਹੀਂ ਚਾਹੁੰਦਾ। ਬਹੁਤ ਧੰਨਵਾਦ ਤੁਹਾਡਾ, ਵਧੀਆ ਸਵਾਲ ਕੀਤਾ ਤੁਸੀਂ, ਸ਼ੁਕਰੀਆ। ਮੈਂ ਪ੍ਰੋਫੈਸਰ ਜਗਮੋਹਨ ਸਿੰਘ। ਮੇਰੇ ਮਦਰ ਬੀਬੀ ਅਮਰ ਕੌਰ ਸ਼ਹੀਦ ਭਗਤ ਸਿੰਘ ਉਹਨਾਂ ਤੋਂ 3 ਸਾਲ ਛੋਟੇ ਸੀਗੇ। ਕੀ ਲੱਗਦਾ ਸੀ ਭਗਤ ਸਿੰਘ? ਉਹ ਸਰ ਮੇਰੇ ਮਾਮਾ ਜੀ ਸੀਗੇ, ਭਗਤ ਸਿੰਘ ਤੁਹਾਡੇ ਮਾਮਾ ਜੀ ਸੀਗੇ। ਫਿਰ ਉੱਥੋਂ ਜਾ ਅੱਜ ਤੁਹਾਡੀ ਗੱਲ ਕਰਦੇ ਹਾਂ। ਸ਼ਹੀਦਾਂ ਦਾ ਦਿਨ ਹੈ ਜੀ, ਸ਼ਹੀਦਾਂ ਦਾ ਦਿਹਾੜਾ ਹੈ। ਪਹਿਲੀ ਗੱਲ, ਅੱਜ ਕਿਸੇ ਵੀ ਪਾਰਟੀ ਨੂੰ ਉਹਨਾਂ ਦੀ ਪਾਰਟੀ ਦਾ ਨਾਮ ਨਹੀਂ ਪਤਾ। ਉਹਨਾਂ ਦੀ ਪਾਰਟੀ ਦਾ ਨਾਮ ਤੁਹਾਡੇ ਤੋਂ ਜਾਣਨਾ ਚਾਹਾਂਗੇ, ਕੀ ਨਾਮ ਸੀਗਾ ਅਤੇ ਇਸ ਪਾਰਟੀ ਜਿਹੜੇ ਲੀਡਰ ਸਿਰਫ ਫੋਟੋਆਂ ਕਰਾਉਂਦੇ ਨੇ, ਹਾਰ ਚੜ੍ਹਾਤਾ ਜਾਂ ਦੁੱਧ ਚੜ੍ਹਾਤਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਪਹਿਲਾਂ ਪਾਰਟੀ ਦਾ ਨਾਮ ਦੱਸੋ ਪਹਿਲਾਂ। ਨਹੀਂ, ਮੈਂ ਸਮਝਦਾ ਕਿ ਦੋ ਚੀਜ਼ਾਂ, ਕਿਉਂਕਿ ਪਾਰਟੀ ਦੇ ਨਾਂ ਵਿੱਚ ਹੀ ਉਹਨਾਂ ਦੀ ਸਾਰੀ ਫਿਲਾਸਫੀ ਵੀ ਪਈ ਹੋਈ, ਕਿਉਂਕਿ ਪਹਿਲਾਂ ਉਹਨਾਂ ਨੇ ਨੌਜਵਾਨ ਭਾਰਤ ਸਭਾ ਬਣਾਈ ਸੀਗੀ, ਜਿਹਦੇ 'ਚ ਵੀ ਨੌਜਵਾਨਾਂ ਨੂੰ ਧਰਮਾਂ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਮਤਲਬ ਦੇਸ਼ ਦੀ ਸੇਵਾ ਕਿਵੇਂ ਕਰਨੀ ਹੈ, ਲੋਕਾਂ ਦੀ ਸੇਵਾ ਕਿਵੇਂ ਕਰਨੀ ਹੈ, ਉਹ ਨੌਜਵਾਨ ਭਾਰਤ ਸਭਾ ਸੀ। ਔਰ ਉਦੋਂ ਹੀ ਇਹ ਸਵਾਲ ਆਇਆ ਸੀਗਾ ਕਿ ਜਿਹੜੀ ਨਾ ਬਰਾਬਰੀ ਹੈ, ਕਿ ਅੰਗਰੇਜ਼ ਰਾਜ ਦਾ ਸਾਡੇ 'ਤੇ ਜਿਹੜਾ ਵੱਡਾ ਸ਼ਰਾਪ ਹੈ ਉਹ ਨਾ ਬਰਾਬਰੀ ਦਾ ਹੈ, ਕਿਉਂਕਿ ਉਦੋਂ ਵੀ 1% ਕੋਲ ਬਹੁਤ ਕੁਛ ਸੀ, 99% ਕੋਲ ਕੁਛ ਨਹੀਂ ਸੀ। ਤਾਂ ਭਗਤ ਸਿੰਘ ਉਹਨਾਂ ਨੇ ਕਿਹਾ ਕਿ ਅਸੀਂ ਉਸ ਸਵਰਾਜ ਦੀ ਗੱਲ ਕਰਾਂਗੇ ਜਿਹੜਾ 98% ਲੋਕਾਂ ਦਾ ਹੋਏਗਾ ਔਰ 98% ਲੋਕ ਲੈ ਕੇ ਆਉਣਗੇ। ਔਰ ਇਸੇ ਦਾ ਜਵਾਬ ਜਿਹੜਾ ਉਹਨਾਂ ਨੇ ਸਮਾਜਵਾਦ ਵਿੱਚ ਲੱਭਿਆ ਕਿ ਬਰਾਬਰਤਾ ਜਿਹੜੀ ਹੈ ਉਹ ਸਮਾਜਵਾਦ ਲਿਆ ਸਕਦਾ, ਕਿਉਂਕਿ ਵਿਗਿਆਨਿਕ ਤੌਰ 'ਤੇ ਇੱਕ ਯਥਾਰਥ ਜਿਹੜਾ ਉਸ ਵੇਲੇ ਸਾਹਮਣੇ ਆ ਚੁੱਕਾ ਸੀ। ਔਰ ਇਸ ਕਰਕੇ ਉਹਨਾਂ ਨੇ ਆਪਣੀ ਪਾਰਟੀ ਦਾ ਨਾਂ, ਜਿਹੜੀ ਉਹਨਾਂ ਦੀ ਪਹਿਲੀ ਪਾਰਟੀ ਸੀ ਉਹ HRA ਸੀ, ਹਿੰਦੁਸਤਾਨ ਰਿਪਬਲਿਕਨ ਐਸੋਸੀਏਸ਼ਨ। ਔਰ ਉਹਨਾਂ ਨੇ ਕਿਹਾ ਕਿ ਸਾਡੇ ਨਾਂ ਵਿੱਚ ਹੀ ਸਾਡਾ ਉਦੇਸ਼ ਜੁੜਿਆ ਹੋਣਾ ਚਾਹੀਦਾ, ਅਤੇ ਫਿਰ ਉਹਨਾਂ ਨੇ ਉਹਨੂੰ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ ਬਣਾ ਦਿੱਤਾ। ਉਹਨਾਂ ਦੀ ਪਾਰਟੀ ਦੇ ਬੈਨ ਵੀ ਲੱਗਿਆ ਸੀ ਜੀ, ਮਤਲਬ ਕਿ ਬਹੁਤ ਸਾਰੇ ਇੱਦਾਂ ਰਿਕਾਰਡ ਵਿੱਚ ਹੈਗੇ ਨੇ, ਪਰ ਇਹ ਹੈ ਕਿ ਵੀ ਉਹ ਤੋਂ ਬਾਅਦ ਵੀ ਮਤਲਬ ਉਹਨਾਂ ਦਾ ਜਿਹੜਾ ਮੇਨ ਮਤਲਬ ਉਦੇਸ਼ ਸੀਗਾ ਉਹਨੂੰ ਤਾਂ ਮੁੜ ਕੇ ਨੇਤਾ ਜੀ ਸੁਭਾਸ਼ ਨੇ ਅੱਗੇ ਤੋਰਿਆ। ਇੱਕ ਗੱਲ ਪੁੱਛਾਂਗੇ, ਸ਼ਹੀਦ ਪਰਿਵਾਰ ਤੋਂ ਤੁਸੀਂ ਵੀ, ਸ਼ਹੀਦ ਭਗਤ ਸਿੰਘ ਸੁਖਦੇਵ ਦੇ ਪਾਰਟੀ ਦਾ ਨਾਮ ਕੀ ਸੀ? ਦੇਖੋ, ਪਾਰਟੀ ਇਸ ਚੀਜ਼ਾਂ ਨੂੰ ਪਾਰਟੀਆਂ ਦੇ ਨਾਲ ਨਾ ਜੋੜੋ, ਪਾਰਟੀਆਂ ਨਾਲ ਤੁਸੀਂ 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 ਇਹੋ ਜਿਹੀਆਂ ਸਿਆਸੀ ਗੱਲਾਂ ਦੇ ਨਾਲ ਜਾਣ ਕੇ ਇਹੋ ਜਿਹਾ ਕੋਈ ਵੀ ਮੁੱਦਾ ਮੈਂ ਸਮਝਦਾ ਨਾ ਛੇੜਨਾ ਚਾਹੀਦਾ, ਨਾ ਕਿਸੇ ਦੀ ਚੀਜ਼ ਨਾਲ ਜੋੜਨਾ ਚਾਹੀਦਾ। ਇਸ ਵੇਲੇ ਇਲੈਕਸ਼ਨਾਂ ਦਾ ਮਾਹੌਲ ਆ, ਉਹੋ ਜਿਹੀਆਂ ਗੱਲਾਂ ਸਾਡੇ ਜਿਹੜਾ ਭਗਤ ਸਿੰਘ ਆ, ਭਗਤ ਸਿੰਘ ਇੱਥੇ ਵੱਸਦੇ ਆ, ਇਸ ਜਿਗਰ 'ਚ ਵੱਸਦੇ ਆ ਭਗਤ ਸਿੰਘ, ਅਤੇ ਮੈਂ ਉਹਨਾਂ ਦੀ ਉਸ ਕੌਂਸਟੀਚੁਐਂਸੀ 'ਚੋਂ ਹਰ ਵਾਰ ਨਵਾਂਸ਼ਹਿਰ ਜਿੱਥੇ ਅਸੀਂ ਉਹਨਾਂ ਨੂੰ ਸਿਜਦਾ ਕਰਦੇ ਰਹੇ ਹਾਂ, ਅਤੇ ਉਹਨਾਂ ਦੀ ਸਮਾਧ 'ਤੇ ਇਨਕਲਾਬ ਜਿਹੜਾ ਬਦਲਣ ਦਾ ਨਾਰਾ, ਉਹ ਇਕੱਲਾ ਕੇਸਰੀ ਪੱਗਾਂ ਬੰਨਾਂ ਨਾਲ ਨਾਰੇ ਇਨਕਲਾਬ ਲਾਉਣ ਨਾਲ ਨਹੀਂ ਗੱਲ ਬਣਦੀ। ਅਸਲੀ ਗੱਲ ਆ ਬਈ, ਮੈਂ ਪਾਰਟੀ ਦੀ ਬੈਨ ਵਾਲੀ ਗੱਲ 'ਤੇ, ਮੈਂ ਪਾਰਟੀ ਦੀ ਕੋਈ ਐਸੀ ਗੱਲ 'ਤੇ ਜਿਹਦੇ 'ਤੇ ਕੋਈ ਕਿੰਤੂ ਪ੍ਰੰਤੂ ਵਾਲੀ ਗੱਲ ਛਿੜੀ ਹੋਵੇ, ਮੈਂ ਉਸ ਵਿਵਾਦ 'ਚ ਉਸ 'ਚ ਮੈਂ ਜਾਣਾ ਨਹੀਂ ਚਾਹੁੰਦਾ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਮੈਂ ਉਸ ਗੱਲ 'ਤੇ ਮੈਂ ਨਹੀਂ ਆਉਂਦਾ। ਤੁਸੀਂ ਜਾਣ ਕੇ ਇਹ ਕ੍ਰੀਏਟ ਕਰਨਾ ਚਾਹੁੰਦੇ ਹੋ, ਪਰ ਮੈਂ ਉਸ ਗੱਲ 'ਤੇ ਆਉਣਾ ਨਹੀਂ ਚਾਹੁੰਦਾ ਵੀ ਬੈਨ ਲੱਗਿਆ ਹੋਇਆ ਜਾਂ ਨਹੀਂ ਬੈਨ ਲੱਗਿਆ ਚਾਹੀਦਾ। ਮੈਂ ਉਸ ਗੱਲ 'ਤੇ ਆਉਣਾ ਨਹੀਂ, ਜਿੰਨਾ ਮਰਜ਼ੀ ਜ਼ੋਰ। ਸ਼ਹੀਦ ਪਰਿਵਾਰ ਤੋਂ ਸ਼ਹੀਦਾਂ ਦੀ ਅੱਜ ਜਿਹੜੀ ਸ਼ਹਾਦਤ ਨੂੰ ਪ੍ਰਣਾਮ ਕਰਨ ਆਏ ਹੋ, ਸ਼ਹੀਦਾਂ ਦੀ ਪਾਰਟੀ ਦਾ ਨਾਮ ਕੀ ਸੀ? ਭਗਤ ਸਿੰਘ ਸੁਖਦੇਵ ਅਤੇ ਉਹਨਾਂ ਦੀ ਪਾਰਟੀ ਦਾ ਨਾਮ ਕੀ ਸੀ, ਪਤਾ ਕਿ ਨਹੀਂ ਪਤਾ? ਇੱਕ ਮਿੰਟ, ਨਹੀਂ ਪਤਾ, ਨਹੀਂ ਪਤਾ, ਹਾਂ ਜਾਂ ਨਾ, ਬਸ ਓਨਲੀ ਓਨਲੀ ਹਾਂ ਜਾਂ ਨਾ? ਨਹੀਂ, ਇਸ ਵੇਲੇ ਯਾਦ ਨਹੀਂ। ਚਲੋ ਪਤਾ ਹੈ, ਚਲੋ ਚਲੋ ਪਤਾ ਹੈ, ਥੋੜ੍ਹਾ ਜਿਹਾ ਦੱਸੋ ਫਿਰ। ਉਹ ਪਾਰਟੀ ਦੇ ਉੱਤੇ ਅੰਗਰੇਜ਼ਾਂ ਨੇ ਬੈਨ ਲਾਤਾ ਸੀਗਾ, ਇਹ ਪਤਾ? ਹਾਂਜੀ ਬਿਲਕੁਲ, ਅੱਜ ਬੈਨ ਜਾ ਰਹੀ ਹੈ। ਭਗਤ ਸਿੰਘ ਦੀ ਸੋਚ 'ਤੇ ਤਾਲਾ ਲੱਗਿਆ ਹੋਇਆ, ਬੈਨ ਕਦੇ ਖੋਲਿਆ ਨਹੀਂ ਗਿਆ? ਨਹੀਂ, ਦੇਸ਼ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਬੈਨ ਨਹੀਂ ਹੈ। ਭਗਤ ਸਿੰਘ ਦੀ ਪਾਰਟੀ ਦੇ ਉੱਤੇ ਬੈਨ ਲੱਗਾ ਹੋਇਆ? ਨਹੀਂ, ਬੈਨ ਨਹੀਂ ਹੈ ਜੀ। ਤੁਹਾਨੂੰ ਪਤਾ ਨਹੀਂ ਇਸ ਗੱਲ ਦਾ? ਨਹੀਂ, ਬੈਨ ਨਹੀਂ ਹੈ, ਨਹੀਂ ਪਤਾ। ਬਟ ਇਹਦਾ ਪਾਰਟੀ, ਇਹਨਾਂ ਦੀ ਜਿਹੜੀ ਪਾਰਟੀ ਸੀ, ਇਹਨਾਂ ਦਾ ਪਾਰਟੀ ਦਾ ਨਾਮ ਕੀ ਹੈ? ਕਿਹਦੀ ਪਾਰਟੀ ਦਾ? ਭਗਤ ਸਿੰਘ ਸੁਖਦੇਵ ਦੀ। ਇਹਨਾਂ ਦੀ ਜਿਹੜੀ ਪਾਰਟੀ ਸੀਗੀ ਉਹਦਾ ਨਾਮ ਕੀ ਆ? ਉਹਨਾਂ ਦੀ ਪਾਰਟੀ ਦਾ ਨਾਮ? ਹਾਂਜੀ, ਅਸਲੀ ਨਾਮ ਕੀ ਆ? ਤੁਸੀਂ ਕਾਂਗਰਸੀ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ। ਆਜ਼ਾਦ ਤਾਂ ਨਹੀਂ ਸੀ? ਇਹਨਾਂ ਦੀ ਪਾਰਟੀ ਦਾ ਨਾਮ ਸੀ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ, ਠੀਕ ਆ।
ਹੁਣ ਅਗਲਾ ਸਵਾਲ ਸਾਡਾ ਇਹ ਹੈ, ਤੁਸੀਂ ਕਹਿੰਦੇ ਵੀ ਭਗਤ ਸਿੰਘ ਦੀ ਸੋਚ ਦੀ ਲੋੜ ਆ, ਪਰ ਇਸ ਪਾਰਟੀ ਦੇ ਉੱਤੇ ਅੰਗਰੇਜ਼ਾਂ ਨੇ ਬੈਨ ਲਾਇਆ ਹੋਇਆ ਸੀਗਾ, ਉਹ ਬੈਨ ਅੱਜ ਵੀ ਜਾਰੀ ਆ, ਤੁਸੀਂ ਇਸ ਦੇ ਨਾਂ ਤੋਂ ਇੱਕ ਸਟੇਟਮੈਂਟ ਵੀ ਨਹੀਂ ਦੇ ਸਕਦੇ ਕਿ ਭਗਤ ਸਿੰਘ ਦੀ ਸੋਚ ਨੂੰ ਤਾਲਾ ਨਹੀਂ ਲੱਗਿਆ ਹੋਇਆ? ਲੱਗਿਆ ਹੋਇਆ ਸਰ, ਅਸ ਤਾਂ ਕਹਿੰਦੇ ਕਿ ਸਮੇਂ ਦੀ ਸਰਕਾਰਾਂ ਜਿਹੜੀਆਂ ਵੀ ਆਉਂਦੀਆਂ ਉਹਦੀ ਪਾਰਟੀ ਨੂੰ, ਚਾਹੇ ਉਹ ਕਾਂਗਰਸ ਸਰਕਾਰ ਹੋਵੇ ਚਾਹੇ ਉਹ ਭਾਜਪਾ ਦੀ ਸਰਕਾਰ ਹੋਵੇ, ਕਿਉਂਕਿ ਜਿਨ੍ਹਾਂ ਨੇ ਇੱਕ ਸੰਦੇਸ਼ ਦਿੱਤਾ ਯੁਵਾ ਲਈ, ਉਹਨਾਂ ਨੂੰ ਚਾਹੀਦਾ ਕਿ ਜ਼ਰੂਰ ਸੋਚਣਾ ਚਾਹੀਦਾ ਜੀ ਕਿ ਹਟਾਉਣਾ ਜਾਣਾ ਚਾਹੀਦਾ। ਅਤੇ ਵੱਡੇ ਮੁੱਦੇ ਸੈਂਟਰ ਸਰਕਾਰਾਂ ਦੇ ਹੁੰਦੇ, ਅਸੀਂ ਲੋਕ ਜ਼ਿਲ੍ਹਾ ਪੱਧਰੀ ਲੋਕ ਹਾਂ, ਇਹ ਤਾਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ। ਅਸੀਂ ਵੀ ਚਾਹਾਂਗੇ ਕਿ ਕੈਪਟਨ ਸਾਹਿਬ ਅੱਗੇ ਜੇਕਰ ਸੈਂਟਰ ਦੀ ਸਰਕਾਰ ਨਹੀਂ ਸੁਣਦੀ ਤਾਂ ਕੈਪਟਨ ਸਰਕਾਰ ਜ਼ਰੂਰ ਕਰਨ ਇਸ